ਵਿਅਰਸ ਵੈਲਕਮ ਬੈਕ ਟੂ ਪ੍ਰੋਗਰਾਮ ਜੀ ਡਾਕਟਰ ਸਾਹਿਬ। ਹੁਣ ਅਸੀਂ ਆਪਣੇ ਦਰਸ਼ਕਾਂ ਦੇ ਜੋ ਫੇਸਬੁੱਕ ਮੈਸੇਜ ਉਹ ਲਵਾਂਗੇ। ਪਹਿਲੇ ਅਤੇ ਦੂਸਰੇ ਸੈਗਮੈਂਟ 'ਤੇ ਸਾਡੇ ਕੋਲ ਕਾਫੀ ਸਾਰੇ ਵੀਰ ਭੈਣਾਂ ਦੇ ਮੈਸੇਜ ਨੇ, ਅਸੀਂ ਸਭ ਦਾ ਸ਼ੁਕਰੀਆ ਅਦਾ ਕਰਦੇ ਹਾਂ। ਮਨਮੰਦਨ ਕੌਰ ਭੈਣ ਜੀ ਸਾਨੂੰ ਲਿਖਦੇ ਨੇ, ਕਹਿੰਦੇ ਨੇ ਕਿ ਜਸਟ ਏ ਹੈਪੀ ਐਂਡ ਰਿਲੀਵ ਫੀਲਿੰਗ ਟੂਡੇ, ਵਾਹਿਗੁਰੂ ਦਾ ਜਿੰਨਾ ਸ਼ੁਕਰ ਕਰੀਏ ਉਨਾ ਥੋੜ੍ਹਾ। ਬਿਲਕੁਲ। ਮਜਰ ਖਾਨ ਲਿਖਦੇ ਨੇ, ਐਕਸਲੈਂਟ ਡਿਸਕਸ਼ਨ ਐਂਡ ਸ਼ੁਕਰੀਆ ਖਾਨ ਸਾਹਿਬ। ਜੇ ਸਿੰਘ ਸ਼ਾਮਨਾ ਸਮਾਨਾ ਸਾਨੂੰ ਲਿਖਦੇ ਨੇ, ਡਾਕਟਰ ਸਾਹਿਬ ਇੱਕ ਪੁਲਿਸ ਅਫਸਰ ਦੇ ਕਹਿਣ ਮੁਤਾਬਿਕ ਇਕੱਠ 20,000 ਦੇ ਕਰੀਬ ਸੀ, ਟੀਵੀ ਤੈਲਕਾ ਮੁਤਾਬਿਕ ਇਹ ਇਕੱਠ 19,000 ਦੇ ਕਰੀਬ ਸੀ, 18,000 ਦੇ ਕਰੀਬ ਸੀ। ਦੂਸਰੇ ਪਾਸੇ ਵਧਾਈ ਦੇਣ ਵਾਲੇ ਖੁਸਰੇ ਨੱਚ ਕੇ ਵਧਾਈ ਦੇ ਰਹੇ ਸਨ, ਵਧਾਈ ਸਾਰੀ ਸਿੱਖ ਕੌਮ ਨੂੰ ਜੀ। ਅਮਰਜੀਤ ਸਿੰਘ ਅੱਜ ਸਾਨੂੰ ਲਿਖਦੇ ਨੇ ਕਿ ਡਾਕਟਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਵੇਅਰਨੈਸ ਐਂਡ ਨੌਲੇਜ ਇਜ਼ ਦਾ ਕੀ ਟੂ ਸਕਸੈਸ ਇਨ ਦਿਸ ਹੋਲ ਸਿਚੁਏਸ਼ਨ, ਵੀ ਐਜ਼ ਸਿੱਖ ਡਿਡਨਟ ਲੂਜ਼ ਐਨੀਥਿੰਗ, ਥੈਂਕਸ ਟੂ ਗਵਰਨਮੈਂਟ ਆਫ UK ਹੂ ਸਟੂਡ ਬਾਏ ਦਾ ਡੈਮੋਕਰੈਟਿਕ ਵੈਲਿਊ, ਸਪੈਸ਼ਲ ਥੈਂਕਸ ਟੂ ਇੰਡੀਅਨ ਗਵਰਨਮੈਂਟ ਹੂ ਮੇਡ ਦਿਸ ਰੈਲੀ ਸਕਸੈਸਫੁਲ। ਜਦੋਂ ਮਿਲ ਗਈ ਆਜ਼ਾਦੀ ਝੰਡਾ ਕੇਸਰੀ ਲਾਲ ਕਿਲੇ ਉੱਤੇ ਆਪਣਾ ਚੜਾਵਾਂਗੇ ਜ਼ਰੂਰ। ਵਿਰਕ ਬੁੰਗੇ ਵਾਲਾ ਆਸਟ੍ਰੇਲੀਆ ਤੋਂ ਲਿਖਦੇ ਨੇ ਸਾਨੂੰ। ਰਿੰਕੂ ਚਾਲ ਸਾਨੂੰ ਲਿਖਦੇ ਨੇ ਕਿ ਇੰਡੀਅਨ ਗਵਰਨਮੈਂਟ ਗੋਟ ਫੇਅਰਫੁਲ ਨਾਓ, ਇਟ ਵਿਲ ਚੇਂਜ ਸਮ ਸਟੈਂਡਸ, ਸਾਮ ਦਾਮ ਦੰਡ ਭੇਦ, ਨਾਓ ਵਿਲ ਟ੍ਰਾਈ ਭੇਦ, ਬੀ ਪ੍ਰਪੇਅਰਡ। ਹਾਂ ਚਾਲ ਸਾਹਿਬ, ਬਿਲਕੁਲ ਤੁਸੀਂ ਠੀਕ ਕਿਹਾ। ਭੇਦ ਹੁੰਦਾ ਹੈ ਡਿਵੀਜ਼ਨ, ਘਰ ਘਰ ਭੇਤੀ ਲੰਕਾ ਢਾਏ ਜੀ। ਔਰ ਮੈਂ ਜਿਹੜੀ ਗੱਲ ਪੰਜਾਬ ਦੀਆਂ ਜਥੇਬੰਦੀਆਂ ਦੇ ਹਵਾਲੇ ਨਾਲ ਕਹੀ ਹੈ, ਮੈਂ ਦੇਖ ਰਿਹਾ ਕਿ ਇਸ ਦੇ ਵਿੱਚ ਉਹ ਪੋਟੈਂਸ਼ੀਅਲ ਹੈ ਜਿਹਨੂੰ ਕਿ ਐਕਸਪਲੋਇਟ ਕਰ ਸਕਦੇ ਨੇ। ਸੋ ਮੇਰਾ ਖਿਆਲ ਹੈ ਵੀ ਹੁਣ ਅਸੀਂ ਅੱਗੇ ਨਾ ਜਾਈਏ, ਮੈਂ ਟੌਪਿਕ ਵੀ ਡਿਸਕਸ ਕਰਨਾ ਚਾਹੁੰਦਾ, ਕਿਉਂਕਿ ਮੈਂ ਦੇਖ ਰਿਹਾ ਸੀ ਵੀ ਇੰਡੀਅਨ ਗਵਰਨਮੈਂਟ ਜਿਵੇਂ ਇੱਕ ਪਾਸੇ ਜਿਵੇਂ ਰਿੰਕੂ ਜੀ ਨੇ ਕਿਹਾ ਭੇਦ ਡਿਵੀਜ਼ਨ, ਸੋ ਉਹ ਇੱਕ ਸਾਡੀ ਫਾਲਟ ਲਾਈਨ ਇਹਨਾਂ ਨੇ ਬਣਾ ਦਿੱਤੀ ਇਸ ਮੁੱਦੇ ਦੇ ਉੱਤੇ, ਜਿਹਨੂੰ ਸਾਨੂੰ ਬਹੁਤ ਜਲਦੀ ਜਿਹੜਾ ਉਹ ਕਵਰ ਕਰਨਾ ਹੋਏਗਾ। ਔਰ ਮੈਂ ਦੋਨੋਂ ਹੀ ਧਿਰਾਂ ਦੇ ਆਪਣੇ ਵੀਰਾਂ ਭੈਣਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇੱਕ ਬਹੁਤ ਸਿਆਣੇ ਦੀ ਗੱਲ ਮੈਂ ਜਿਹੜੀ ਬਚਪਨ 'ਚ ਪੜ੍ਹੀ ਕਿ ਆਪਣੇ ਮੂੰਹੋਂ ਕੋਈ ਗੱਲ ਇਹੋ ਜਿਹੀ ਨਾ ਕਰੋ ਕਿ ਜਦੋਂ ਤੁਸੀਂ ਜ਼ਿੰਦਗੀ 'ਚ ਦੁਬਾਰਾ ਕਦੇ ਮਿਲੋ ਤਾਂ ਤੁਹਾਨੂੰ ਆਪਣੀ ਕਈ ਗੱਲ 'ਤੇ ਅਫਸੋਸ ਹੋਵੇ। ਸੋ ਮੈਂ ਇਹੀ ਕਹਿਣਾ ਚਾਹੁੰਦਾ ਕਿ ਵੀ ਮਤਭੇਦ ਕਈ ਵਾਰੀ, ਔਰ ਜਿਹੜੇ ਹਰ ਪਾਸੇ ਬੈਠੇ ਹੋਏ ਏਜੈਂਟ ਪ੍ਰੋਵੋਕਟਿਓਰ ਨੇ ਜਿਹੜੇ ਕਿ ਸੋਸ਼ਲ ਮੀਡੀਆ 'ਤੇ ਤਾਂ ਅੱਜ ਕੱਲ੍ਹ ਉਹ ਸ਼ੇਰ ਬਣੇ ਹੋਏ ਨੇ, ਇਹ ਠੀਕ ਨਹੀਂ ਹੈ। ਇਹ ਸਾਰਿਆਂ ਨੂੰ ਦੇਖੋ, ਅਲਟੀਮੇਟਲੀ ਸਾਡੀ ਡੈਸਟੀਨੀ ਟੁਗੈਦਰ ਹੈ। ਔਰ ਸੈਕਿੰਡ ਪਾਰਟ, ਇੰਡੀਅਨ ਸਿਸਟਮ ਕੀ ਕਰ ਸਕਦਾ, ਉਹ ਆਲਰੇਡੀ ਉਹਨਾਂ ਨੇ ਲਾਂਚ ਕਰ ਦਿੱਤਾ। ਔਰ ਗੁਰੂ ਨਾਨਕ ਸਾਹਿਬ ਦਾ 550 ਸਾਲਾ ਪ੍ਰਕਾਸ਼ ਪੁਰਬ ਹੈ ਦੁਨੀਆ ਭਰ 'ਚ, ਸੇ ਖਾਸ ਤੌਰ 'ਤੇ ਪਾਕਿਸਤਾਨ ਦੀ ਹਕੂਮਤ ਨੇ ਇਹਨੂੰ ਐਜ਼ ਏ ਗੁੱਡਵਿਲ ਜੈਸਚਰ, ਉਹਨੇ ਕਿਹਾ ਜੀ ਅਸੀਂ 10,000 ਸਿੱਖਾਂ ਨੂੰ ਵੀਜ਼ਾ ਦਿਆਂਗੇ ਜਿਹੜੇ ਇੰਡੀਆ ਤੋਂ ਆਉਣ ਵਾਲੇ ਨੇ, 1,00,000 ਤੋਂ ਜ਼ਿਆਦਾ ਦੀ ਗੈਦਰਿੰਗ ਐਕਸਪੈਕਟਡ ਹੈ। ਔਰ ਉਹਨਾਂ ਨੇ ਦੇਖਿਆ ਇੰਡੀਅਨਸ ਨੇ ਕਿ ਬਈ ਇੱਕ ਪਾਸੇ ਉਹਨਾਂ ਨੇ ਪਹਿਲਾਂ ਬਦਨਾਮ ਰੈਲੀ ਅਤੇ ISI, ਦੂਜੇ ਪਾਸੇ ਨਾਲ ਦੀ ਨਾਲ ਉਹਨਾਂ ਨੇ ਆਪਣੀ ਜਿਹੜੀ ਹੈ ਓਲਿਵ ਬ੍ਰਾਂਚ ਨੂੰ ਕਹਿੰਦੇ ਨੇ ਕੱਢ ਲਈ ਹੈ। ਗੁਰੂ ਨਾਨਕ 550th ਬਰਥਡੇ ਟੂ ਬੀ ਸੈਲੀਬ੍ਰੇਟਿਡ ਇਨ ਆਲ ਮੇਜਰ ਇੰਡੀਅਨ ਮਿਸ਼ਨਸ ਐਬਰੋਡ, ਸੁਸ਼ਮਾ ਸਵਰਾਜ। ਇਹ ਕੱਲ੍ਹ ਹੀ ਇਹ ਜਦੋਂ ਇੱਧਰ ਹੋ ਰਿਹਾ, ਉਹਨਾਂ ਨੇ ਕਿਹਾ ਜੀ ਕਿ ਬਈ ਐਕਸਟਰਨਲ ਅਫੇਅਰਸ ਮਿਨਿਸਟਰ ਸੁਸ਼ਮਾ ਸਵਰਾਜ ਔਨ ਸੰਡੇ ਸੈਡ
ਸੰਡੇ ਹੀ ਰੈਲੀ ਹੈ, ਸੰਡੇ ਹੁਣ ਇਹ ਐਲਾਨ ਕਰ ਰਹੇ ਨੇ ਸੈਂਟਰਲ ਗਵਰਨਮੈਂਟ ਇਜ਼ ਗੋਇੰਗ ਟੂ ਟੇਕ ਦਾ ਈਅਰ ਲੋਂਗ ਸੈਲੀਬ੍ਰੇਸ਼ਨ ਕਮੈਮੋਰੇਟਿੰਗ ਗੁਰੂ ਨਾਨਕ ਦੇਵ 505th ਬਰਥਡੇ ਟੂ ਦਾ ਇੰਟਾਇਰ ਵਰਲਡ ਐਂਡ ਇਨਵਾਈਟਿੰਗ ਵਰਲਡ ਪੰਜਾਬੀ ਔਰਗਨਾਈਜੇਸ਼ਨ ਟੂ ਬੀ ਏ ਪਾਰਟਨਰ ਫੋਰ ਦਾ ਸੇਮ। ਹੁਣ ਇਹ ਟੁਚੇ ਉਹਨਾਂ ਨੇ ਆਲਰੇਡੀ ਪਗੜੀ ਧਾਰੀ ਤਾਂ ਰੈਂਟਾ ਸਿੱਖ ਲੱਭੇ ਹੋਏ ਨੇ, ਆ ਵਰਲਡ ਪੰਜਾਬੀ ਔਰਗਨਾਈਜੇਸ਼ਨ ਜਿਹਦਾ ਕੋਈ ਬੰਦਾ ਵਿਕਰਮਜੀਤ ਸਿੰਘ ਸਾਹਨੀ ਹੈ, ਇਹ ਪਹਿਲਾਂ ਵੀ ਇਸ ਕਿਸਮ ਦੇ ਫਰੋਡ ਇੱਥੇ ਵੀ ਇਹਨਾਂ ਨੇ ਕੀਤਾ, ਹੁਣ ਉਹਨਾਂ ਦਾ ਇਹ ਹੈ ਜੀ ਇਹ ਸਾਡੇ ਨਾਲ ਪਾਰਟਨਰ ਬਣ ਗਏ ਨੇ ਔਰ ਇਹਦੇ 'ਚ ਦੋ ਜਿਹੜੀਆਂ ਦੇ ਥੱਲੇ ਫੰਡਿੰਗ ਦੇਣਗੇ ਜਿਹਦੇ 'ਚ ਉਹਨਾਂ ਨੇ ਜਿਹੜਾ ਇੱਕ ਆਲਰੇਡੀ ਉਹਨਾਂ ਨੇ ਫੰਕਸ਼ਨ ਔਰਗਨਾਈਜ਼ ਕੀਤਾ ਨੈਸ਼ਨਲ ਕੈਪੀਟਲ 'ਚ ਗੁਰਬਾਣੀ ਕੀਰਤਨ ਦਾ ਜੁਆਇੰਟਲੀ ਔਰਗਨਾਈਜ਼ਡ ਬਾਈ ਵਰਲਡ ਪੰਜਾਬੀ ਔਰਗਨਾਈਜੇਸ਼ਨ ਐਂਡ ਇੰਡੀਅਨ ਕੌਂਸਲ ਆਫ ਕਲਚਰਲ ਰਿਲੇਸ਼ਨਸ। ਆਲਰੇਡੀ ਉਹਨਾਂ ਨੇ ਦਿੱਲੀ 'ਚ ਇੱਧਰ ਰੈਲੀ ਹੋ ਰਹੀ ਸੀ, ਉੱਧਰ ਜਿਹੜਾ ਕਿ ਜੀ ਅਸੀਂ ਗੁਰੂ ਨਾਨਕ ਸਾਹਿਬ ਦਾ ਦਿਨ ਦੁਨੀਆ ਭਰ ਦੇ ਸਾਡੀਆਂ ਅੰਬੈਸੀਆਂ ਹਾਈ ਕਮਿਸ਼ਨ ਮਿਸ਼ਨ ਮਨਾਉਣਗੇ, ਫਿਰ ਉੱਥੇ ਸੁਸ਼ਮਾ ਸਵਰਾਜ ਨੇ ਇਹ ਕਿਹਾ ਜੀ ਕਿ ਵੀ ਫਸਟ ਦਾ ਮੈਸੇਜ ਆਫ ਵੀ ਆਰ ਵਨ ਐਂਡ ਵੀ ਨੀਡ ਟੂ ਰਿਮੇਨ ਵਨ ਇਜ਼ ਵੈਰੀ ਇੰਪੋਰਟੈਂਟ ਫਾਰ ਪੀਸਫੁਲ ਕੋ ਐਗਜ਼ਿਸਟੈਂਸ ਐਡਿਡ ਦਾ ਉਹਨੂੰ ਕਿਹਾ ਜੀ ਤਾਂ ਹਾਂ ਹੀ ਸਾਰੇ ਸਾਡਾ ਤਾਂ ਸਾਰਾ ਰਾਸ਼ਟਰ ਪ੍ਰੇਮ ਹੀ ਗੁਰੂ ਨਾਨਕ ਸਾਹਿਬ ਦੀ ਬਾਣੀ 'ਚੋਂ ਦੂਜੇ ਤੀਜੇ ਨਿਕਲਦੇ। ਗੁਰੂ ਨਾਨਕ ਸਾਹਿਬ ਜਿਹੜੇ ਨੇ ਆਈਕੋਨ ਆਫ ਟਰੂਥ ਕੰਪੈਸ਼ਨ ਰਾਈਟਸਨੈਸ ਥਰੂ ਆਊਟ ਹਿਜ਼ ਨੋਬਲ ਲਾਈਫ ਡਿਵਾਈਨ ਟੀਚਿੰਗਸ ਆਫ ਗੁਰੂ ਨਾਨਕ ਦੇਵ ਜੀ ਵੁੱਡ ਫੋਰ ਐਵਰ ਇੰਸਪਾਇਰ ਹਿਊਮੈਨਿਟੀ ਟੂ ਫੋਲੋ ਦਾ ਪਾਥ। ਔਰ ਉਹਨਾਂ ਨੇ ਕਿਹਾ ਜੀ ਅਸੀਂ ਜਿਹੜਾ ਇਸ ਦੇ ਲਈ ਆਪਣੇ ਸਾਰੇ ਜਿੰਨੇ ਮਿਸ਼ਨ ਨੇ ਦੁਨੀਆ 'ਚ ਉਹਨਾਂ ਨੂੰ ਕਹਿ ਦਿੱਤਾ ਕਿ ਵੀ ਇਹ ਜਿਹੜਾ ਇਸ ਨੂੰ ਕਰੋ, ਔਰ ਇਸ ਨੂੰ ਕਹਿੰਦੇ ਨੇ ਕਿ ਕਾਜ਼ੀਆਂ ਬਾਹਮਣਾਂ ਕੀ ਗੱਲ ਥੱਕੀ ਅਗਦ ਪੜ੍ਹੈ ਸ਼ੈਤਾਨ ਵੇ ਲਾ ਲਓ। ਹੁਣ ਸ਼ੈਤਾਨ ਜਿਹੜਾ ਹੈ ਉਹ ਕੁਰਾਨ ਸ਼ਰੀਫ ਦੀਆਂ ਆਇਤਾਂ ਸੁਣਾਏਗਾ ਅਤੇ ਇੱਧਰ ਉਹ ਗੁਰਬਾਣੀ ਦੇ ਬੋਲ ਸੁਣਾਏਗਾ। ਗੁਰੂ ਨਾਨਕ ਸਾਹਿਬ ਦੇ ਪਹਿਲਾਂ ਸ਼ੈਤਾਨ ਬਨਾਰਸ 'ਚ ਜਾ ਕੇ ਕਬੀਰ ਸਾਹਿਬ ਦੇ ਗਿਆ ਸੀ ਮੋਦੀ, ਜਿਵੇਂ ਇੱਕ ਨੇ ਕਿਹਾ ਕਹਿੰਦੇ ਪਹਿਲਾਂ ਕਬੀਰ ਸਾਹਿਬ ਨੇ ਦੇਖ ਤੇ ਲਓ ਵੀ ਉਹ ਤੁਹਾਡੀ ਆਈਡੀਓਲੋਜੀ ਕੀ ਹੈ ਅਤੇ ਕਬੀਰ ਸਾਹਿਬ ਨੇ ਕੀ ਕਿਹਾ। ਸੋ ਹੁਣ ਉੱਥੇ ਕਬੀਰ ਦਾ ਨਾਂ ਲੈ ਕੇ ਵੋਟਾਂ ਲੈਣ ਦੀ ਲਾਈਨ ਹੈ ਅਤੇ ਇੱਥੇ ਡਾਇਸਪੋਰਾ ਸਿੱਖਾਂ ਨੂੰ ਭੰਬਲ ਭੂਸੇ 'ਚ ਪਾਉਣ ਦੇ ਲਈ, ਹੁਣ ਜਿਵੇਂ ਖਾਲਸਾ ਸਾਜਨਾ ਦੇ 300 ਸਾਲਾ ਪੁਰਬ ਦੇ ਮੌਕੇ ਉਹਨਾਂ ਨੇ ਜਿਵੇਂ RSS ਵਿੱਚ ਵਾੜੀ ਜੀ ਅਸੀਂ ਮਨਾਉਣਾ, ਹੁਣੇ ਤਾਜ਼ਾ 10ਵੇਂ ਪਾਤਸ਼ਾਹ ਦੇ 350 ਸਾਲਾਂ ਦੇ ਮੌਕੇ ਦੇ ਉੱਤੇ ਇੱਥੇ ਵੀ ਜਿਹੜਾ ਯੂਨੀਵਰਸਿਟੀਆਂ 'ਚ ਔਰ ਉਹ ਨਵਤੇਜ ਸਰਨਾ ਸਮਿਥਸੋਨੀਅਨ 'ਚ ਫੰਕਸ਼ਨ ਰਖਾ ਕੇ ਹੁਣ ਇੱਕ ਵੱਡਾ ਫਰੋਡ ਜਿਹੜਾ ਅਗਲਾ ਪੂਰਾ ਸਾਲ ਕਰਨ ਦੇ ਲਈ ਉਹਨਾਂ ਨੇ ਜਿਹਦੇ 'ਚ ਫਿਰ ਖੁੱਲ੍ਹਾ ਪੈਸਾ ਆਏਗਾ ਅਤੇ ਫਿਰ ਜਿਹੜੇ ਰੈਂਟਾ ਸਿੱਖ ਨੇ ਉਹ ਖਰੀਦੇ ਜਾਣਗੇ। ਆਲਰੇਡੀ ਉਹਨਾਂ ਨੇ ਉਹ ਦੋ ਜਥੇਬੰਦੀਆਂ ਖੜੀਆਂ ਕਰ ਦਿੱਤੀਆਂ। ਸਾਡੇ ਦਰਸ਼ਕਾਂ ਦੱਸ ਦਿਓ ਅੱਜ ਦਾ ਵਿਚਾਰ। ਅੱਜ ਦੇ ਵਿਚਾਰ ਲਈ ਜਿਵੇਂ ਅਸੀਂ ਸੋਮਵਾਰ ਦੇ ਪ੍ਰੋਗਰਾਮ 'ਚ ਭਾਈ ਗੁਰਦਾਸ ਜੀ ਦੇ ਕਵਿਤ ਸਵਈਏ ਵਿਚਾਰਦੇ, ਉਹਨਾਂ ਦਾ ਸਵਈਆ 227 ਔਰ ਬੜਾ ਖੂਬਸੂਰਤ ਇਸ ਦੀ ਰਵਾਨਗੀ ਹੈ ਜਿਵੇਂ ਉਹਨਾਂ ਦੀ ਹਰ ਲਿਖਤ ਦੀ ਹੁੰਦੀ ਹੈ। ਆਤਮਾ ਤ੍ਰਿਵਿਧੀ ਜਤਰ ਕਤਰ ਸੈ ਇਕੱਤਰ ਭੈ, ਗੁਰਮਤ ਸਤ ਨਿਹਚਲ ਮਨ ਮਾਨੇ ਹੈ, ਜਗ ਜੀਵਨ ਜਗ ਜਗ ਜੀਵਨ ਮੈਂ, ਪੂਰਨ ਬ੍ਰਹਮ ਗਿਆਨ ਧਿਆਨ ਉਰ ਆਨੇ ਹੈ, ਸੂਖਮ ਸਥੂਲ ਮੂਲ ਏਕ ਹੀ ਅਨੇਕ ਮੇਕ, ਗੋਰਸ ਗੋਬੰਸ ਗਤ ਪ੍ਰੇਮ ਪਹਿਚਾਨੇ ਹੈ, ਕਾਰਣ ਮੈਂ ਕਾਰਣ ਕਰਨ ਚਿੱਤਰ ਮੈਂ ਚਿਤੇਰੋ, ਜੰਤਰ ਧੁਨ ਜੰਤਰੀ ਜਨਕ ਹੈ ਜਨਕ ਜਾਨੇ ਹੈ। ਅਤੇ ਜਦੋਂ ਗੁਰਮਤ ਦੇ ਵਿੱਚ ਆਪਣੀ ਅਮੰਨਾ ਕਰਕੇ ਸਿਦਕ ਦੇ ਨਾਲ ਗੁਰਮੁਖ ਗੁਰਸਿੱਖ ਇਸ ਰਸਤੇ 'ਤੇ ਤੁਰ ਪੈਂਦਾ ਹੈ ਅਤੇ ਫਿਰ ਕੀ ਹੁੰਦਾ? ਆਤਮਾ ਤ੍ਰਿਵਿਧੀ ਜਤਰ ਕਤਰ ਸੈ ਇਕੱਤਰ ਭੈ। ਹੁਣ ਤ੍ਰਿਵਿਧ ਹੈ ਜਿਹੜੇ ਮਾਇਆ ਦੇ ਤਿੰਨ ਜਿਹੜੇ ਨੇ ਟ੍ਰੇਲ ਨੇ,
ਰਜੋ ਤਮੋ ਸਤੋ ਮਨ ਉਹਦੇ ਵਿੱਚ ਭਟਕ ਰਿਹਾ। ਉਹਨਾਂ ਤਿੰਨਾਂ ਇਹ ਮਾਇਆ ਦੇ ਹੀ ਰਚਾਏ ਹੋਏ ਤਿੰਨ ਮੰਡਲ ਨੇ, ਉਹਨਾਂ ਦੇ ਵਿੱਚ ਮਨ ਹੈ। ਆਤਮਾ ਤ੍ਰਿਵੇਦੀ ਜਤਰ ਕਤਰ ਸਿਆ ਇਕੱਤਰ ਬਹਿ, ਜਿਹੜੀ ਖਿਲਰੀ ਹੋਈ ਹੈ ਤਿੰਨਾਂ ਥਾਵਾਂ 'ਤੇ, ਜਤਰ ਕਤਰ ਹੈ ਉਹ ਇਕੱਤਰ ਬਹਿ, ਉਹ ਇਕਾਗਰ ਹੋ ਜਾਂਦਾ ਮਨ। ਗੁਰਮਤਿ ਸਤ ਨਿਹਚਲ ਮਨ ਮਾਨੇ ਹੈ, ਜਦੋਂ ਗੁਰਮਤ ਦੇ ਉੱਤੇ ਅਮੰਨਾ ਕਰਕੇ ਉਹਨੂੰ ਸਤ ਔਰ ਰੱਬ ਨੂੰ ਹੀ ਅਲਟੀਮੇਟਲੀ ਨਿਹਚਲ ਕਿ ਵੀ ਇਹ ਹਿੱਲਣ ਵਾਲਾ ਨਹੀਂ ਹੈ, ਅਬਚਲ ਹੈ, ਅਬਚਲ ਨਗਰ ਗੋਬਿੰਦ ਗੁਰੂ ਕਾ, ਕਿ ਅਲਟੀਮੇਟਲੀ ਇਹ ਰੱਬ ਦਾ ਇਹ ਜਿਹੜਾ ਘਰ ਹੈ ਅਬਚਲ ਹੈ। ਫਿਰ ਦੂਸਰਾ ਭਾਈ ਸਾਹਿਬ ਕਹਿੰਦੇ ਨੇ ਜਗ ਜੀਵਨ ਜਗ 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 ਜੀਵਨ ਮੈਂ, ਕਿ ਰੱਬ ਅਤੇ ਸੰਸਾਰ ਇੰਟਰਮਿੰਗਲਡ ਹੈ, ਇਸ ਗੱਲ ਦੀ ਸਮਝ ਆ ਜਾਂਦੀ। ਪੂਰਨ ਬ੍ਰਹਮ ਗਿਆਨ ਧਿਆਨ ਔਰ ਅੰਨ ਹੈ, ਔਰ ਦਿਲ ਨੂੰ ਕਹਿੰਦੇ ਨੇ, ਜਦੋਂ ਵਜੂਦ ਦੇ ਵਿੱਚ ਦਿਲ ਦੇ ਵਿੱਚ ਬ੍ਰਹਮ ਗਿਆਨ ਹੋ ਜਾਂਦਾ ਹੈ, ਰੱਬ ਦੀ ਸੋਝੀ ਆ ਜਾਂਦੀ ਹੈ, ਅਤੇ ਉਹਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਜਗ ਜੀਵਨ ਜਗ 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 ਜੀਵਨ ਮੈਂ, ਕਿ ਰੱਬ ਜਿਹੜਾ ਹੈ ਉਹ ਲੋਕਾਂ ਖਾਲਕ ਖਲਕ ਖਲਕ ਮੈਂ ਖਾਲਕ ਪੂਰ ਰਿਹਾ ਸਭ ਥਾਈਂ, ਕਿ ਇਹ ਸੰਸਾਰ ਔਰ ਰੱਬ ਦੋ ਇੰਡੀਪੈਂਡੈਂਟ ਐਂਟੀਟੀਜ਼ ਨਹੀਂ ਨੇ, ਇਹ ਵਿਸ ਸੰਸਾਰ ਤੁਮ ਦੇਖਦੇ ਇਹ ਉਹ ਹਰ ਕਾ ਰੂਪ ਹੈ, ਹਰ ਰੂਪ ਨਦਰੀਆ ਹੈ, ਇਹ ਉਹ ਜਗ ਸੱਚੇ ਕੀ ਹੈ ਕੋਠੜੀ ਸੱਚੇ ਕਾ ਵਿੱਚ ਵਾਸ, ਇਸ ਗੱਲ ਦੀ ਸਮਝ ਆਉਂਦੀ ਹੈ। ਤਾਂ ਭਾਈ ਸਾਹਿਬ ਕਹਿੰਦੇ ਜਗ ਜੀਵਨ ਜਗ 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 ਜੀਵਨ ਮੈਂ, ਪੂਰਨ ਬ੍ਰਹਮ ਗਿਆਨ ਧਿਆਨ ਔਰ ਆਨੇ ਹੈ। ਸੂਖਮ ਸਥੂਲ ਮੂਲ ਏਕ ਹੀ ਅਨੇਕ ਮੇਕ, ਸੂਖਮ ਹੁੰਦਾ ਹੈ ਮਾਈਕਰੋਸਕੋਪਿਕ ਬਹੁਤ ਛੋਟਾ, ਸਥੂਲ ਹੁੰਦਾ ਹੈ ਵੱਡਾ, ਕਿ ਵੀ ਇਹਦਾ ਐਂਡ ਉਹ ਸੂਖਮ ਹੋਏ ਸਥੂਲ ਹੋਏ ਲਿਵਿੰਗ ਹੋਏ ਨੋਨ ਲਿਵਿੰਗ ਹੋਏ, ਜੜ ਅਤੇ ਚੇਤਨ ਅਸੀਂ ਉਹਨੂੰ ਕਹਿੰਦੇ ਹਾਂ, ਇਹ ਗੱਲ ਦੀ ਸਮਝ ਆ ਜਾਂਦੀ ਹੈ ਸੂਖਮ ਅਤੇ ਸਥੂਲ ਜੜ ਅਤੇ ਚੇਤਨ ਇਹ ਸਾਰੇ ਹੀ ਰੱਬ ਦੇ ਬਣਾਏ ਹੋਏ ਨੇ, ਇਹ ਕੋਈ ਮੇਕ ਹੈ ਜਿਹੜੀ ਹੈ। ਔਰ ਗੋਰਸ ਗੋਬਸ ਗਤ ਪ੍ਰੇਮ ਪਹਿਚਾਨੇ ਹੈ, ਜਿਵੇਂ ਗਾਵਾਂ ਦੀਆਂ ਅੱਡ ਅੱਡ ਸਪੀਸ਼ੀਜ਼ ਹੋ ਸਕਦੀਆਂ, ਉਹਨਾਂ ਦੇ ਅੱਡ ਅੱਡ ਰੰਗ ਵੀ ਹੋ ਸਕਦੇ ਨੇ, ਪਰ ਗਾਂ ਦੇ ਦੁੱਧ ਦੇ ਤਾਂ ਇੱਕੋ ਜਿਹੇ ਗੁਣ ਨੇ, ਉਹਨਾਂ ਦੇ ਵਿੱਚ ਇੱਕੋ ਹੀ ਉਹ ਤੱਤ ਹੈ। ਇਸੇ ਤਰ੍ਹਾਂ ਸਥੂਲ ਔਰ ਸੂਖਸ਼ਮ ਜੜ ਅਤੇ ਚੇਤਨ ਇਹਨਾਂ ਦੇ ਵਿੱਚ ਉਸ ਵਾਹਿਗੁਰੂ ਦੀ ਜੋਤ ਹੀ ਬਿਰਾਜਮਾਨ ਹੈ। ਅਤੇ ਅਖੀਰ 'ਚ ਭਾਈ ਸਾਹਿਬ ਫਰਮਾਉਂਦੇ ਨੇ ਕਾਰਣ ਮੈਂ ਕਾਰਣ ਕਰਨ ਚਿੱਤਰ ਮੈਂ ਚਿਤੇਰੋ, ਜੰਤਰ ਤੁਨ ਜੰਤਰੀ ਜਨ ਕੈ ਜਨਕ ਜਾਣੇ, ਕਿ ਰੱਬ ਜਿਹੜਾ ਉਹ ਕਿਉਂਕਿ ਰੱਬ ਕਾਰਣ ਹੈ ਅਤੇ ਉਸਦਾ ਕਾਰਜ ਸੰਸਾਰ ਹੈ। ਇਹਨੂੰ ਪਦਾਰਥ ਵਿਗਿਆਨ ਦੇ ਵਿੱਚ ਵੀ ਕਹਿੰਦੇ ਨੇ ਐਨਸ਼ੀਅੰਟ ਇੰਡੀਅਨ ਫਿਲੋਸਫੀ 'ਚ ਕਾਰਣ ਕਾਰਯ ਸਿਧਾਂਤ, ਕਿ ਵੀ ਅਲਟੀਮੇਟਲੀ ਕਾਰਨ ਜਿਹੜਾ ਜੋ ਅਸੀਂ ਦੇਖ ਰਹੇ ਹਾਂ ਉਹ ਹੋਂਦ ਬਿਨਾਂ ਤਾਂ ਨਹੀਂ ਹੋਏਗਾ, ਜਿਹੜਾ ਕਾਰਜ ਹੋਇਆ ਸੰਸਾਰ ਕਾਰਜ ਉਹਦਾ ਕਾਰਨ ਹੈ, ਕਾਰਨ ਰੱਬ ਹੈ ਜਿਹਨੇ ਕ੍ਰੀਏਟ ਕੀਤਾ। ਸੋ ਇੱਥੇ ਭਾਈ ਸਾਹਿਬ ਕਹਿੰਦੇ ਨੇ ਕਾਰਣ ਮੈਂ ਕਾਰਣ ਕਰਨ, ਕਿ ਰੱਬ ਨੇ ਜਿਹਨੇ ਬਣਾਇਆ ਉਹ ਪਰਮੀਏਟ ਕਰਦਾ ਕ੍ਰੀਏਸ਼ਨ ਦੇ ਵਿੱਚ, ਇਵੇਂ ਹੀ ਚਿੱਤਰ ਮੈਂ ਚਿਤੇਰੋ। ਹੁਣ ਤੁਸੀਂ ਇੱਕ ਇਮੇਜ ਦੇਖੋ, ਇੱਕ ਪੇਂਟਰ ਨੇ ਬਣਾਇਆ, ਇੱਕ ਆਰਟਿਸਟ ਨੇ, ਹੁਣ ਉਹ ਚਿੱਤਰ ਬੋਲ ਕੇ ਆਪ ਤਾਂ ਨਹੀਂ ਚਿੱਤਰ ਬਣ ਗਿਆ, ਉਹਨੂੰ ਬਣਾਉਣ ਵਾਲਾ ਕੋਈ ਚਿੱਤਰਕਾਰ ਹੈ। ਜਿਸ ਤਰ੍ਹਾਂ ਚਿੱਤਰ 'ਚੋਂ ਚਿੱਤਰਕਾਰ ਬੋਲਦਾ ਹੈ, ਇਵੇਂ ਕ੍ਰੀਏਸ਼ਨ 'ਚੋਂ ਰੱਬ ਬੋਲਦਾ ਹੈ। ਜੰਤਰ ਧੁਨ ਜੰਤਰੀ, ਹੁਣ ਜਿਵੇਂ ਮਿਊਜ਼ੀਕਲ ਇੰਸਟਰੂਮੈਂਟ ਹੈ ਜਦੋਂ ਤੁਸੀਂ ਵਜਾਉਂਦੇ ਹੋ ਉਹਨੂੰ ਜੰਤਰ ਕਹਿੰਦੇ ਨੇ, ਜਿਹੜੀ ਉਹਦੀ ਧੁਨੀ ਹੈ, ਧੁਨੀ ਆਪਣੇ ਆਪ ਤਾਂ ਨਹੀਂ ਨਿਕਲਦੀ, ਉਹਦਾ ਆਧਾਰ ਤਾਂ ਜੰਤਰ ਹੈ। ਜੰਤਰ ਧੁਨ ਜੰਤਰੀ ਜਨ ਕੈ ਜਨਕ ਜਾਣੇ ਹੈ, ਜਿਵੇਂ ਪੁੱਤਰ ਦੇ ਵਿੱਚ ਜਾਂ ਧੀ ਦੇ ਵਿੱਚ ਅਲਟੀਮੇਟਲੀ ਮਾਂ ਪਿਓ ਦਾ ਹੀ DNA ਹੁੰਦਾ, ਅਲਟੀਮੇਟਲੀ ਕੰਟੀਨਿਊਟੀ ਉਹੀ ਹੈ, ਜਨਕ ਪੁੱਤਰ ਹੈ ਜਿਹੜਾ ਪਿਓ ਦਾ, ਔਰ ਉਹੀ ਗੁਣਾਂ ਨੂੰ ਅੱਗੇ ਲੈ ਕੇ ਜਾਂਦਾ। ਇਸੇ ਤਰ੍ਹਾਂ ਕਾਰਨ ਕਾਰਜ ਸਿਧਾਂਤ ਦੇ ਥੱਲੇ, ਸੂਖਸ਼ਮ ਸਥੂਲ ਸਿਧਾਂਤ ਦੇ ਥੱਲੇ, ਚਿੱਤਰਕਾਰ ਔਰ ਜਿਹੜਾ ਚਿੱਤਰ ਔਰ ਚਿੱਤਰਕਾਰ ਦੇ ਥੱਲੇ,
ਜਿਹੜਾ ਅਲਟੀਮੇਟਲੀ ਰੱਬ ਹੈ ਉਹੀ ਇਸ ਸਾਰੀ ਕ੍ਰੀਏਸ਼ਨ ਦੇ ਵਿੱਚ ਵੀ ਵਸਿਆ ਹੋਇਆ ਜੀ। ਇਹ ਅੱਜ ਦਾ ਵਿਚਾਰ ਤੁਹਾਡਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਅੱਜ ਦੇ ਅਹਿਮ ਇਸ਼ੂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਤਰ੍ਹਾਂ ਆਪਣੀ ਵਿਊਰਸ ਕੋਲ ਨੇ ਇਜਾਜ਼ਤ। ਵਿਊਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ SOSRTV84.TV ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨ ਮੁਖਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।